श्री वाहिगुरु जी, श्री वाहिगुरु जी, श्री वाहिगुरु जी। एक ओंकार सतनाम, कर्ता पुरख निरपौ निर्वैर, अकाल मूरत अजूनी सैभं, गुर प्रसाद जप आदि सच, जुगाद सच है भी सच, नानक होसी भी सच। एक ओंकार सतनाम, करता पुरख निरपौ निरवैर, अकाल मूरत अजूनी सैभं, गुर प्रसाद जप आदि सच, जुगाद सच है भी सच, नानक होसी भी सच। सारी संगत गज के आखो श्री वाहिगुरु, फिर कहो जी श्री वाहिगुरु, फिर कहो जी श्री वाहिगुरु। वाहिगुरु जी, धन धन सच्चे पातशाह, गरीब नवाज, मेहरबान, अंतरजामी, सुखां दे सागर, सदा सहाई होने वाले, मुक्त भुगत जुगत दे दाते, दीन दयाल कृपाल, पूर्ण पार ब्रह्म परमेश्वर, प्रभु परमेश्वर परमात्मा दे साक्षात स्वरूप, बाणी रूप, सबना दा भला करन वाले, सबना नू तारन वाले सच्चे सतगुरु, कहो सारी संगत धन धन श्री गुरु ग्रंथ साहिब, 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 धन धन श्री गुरु ग्रंथ साहिब। सतगुरु जी की महान पवित्र हजूरी विच गुरु घर के कीर्तनीय सिखा ने बड़े प्रेम के नाल कीर्तन की हाजिरी भरी, गुरु जी का जस गाया, जिथे आप महाराज का कीर्तन करके जस गा के प्रसन्न होए, खुश होए, अपनी आत्मा नूं शरशार कीता, उत्थे सरोतियां नूं भी उन्होंने प्रसन्न किया। जिन्हां जिन्हां ने ध्यान दे नाल कीर्तन सरवण किया, सारयां दे मन दे विच बड़ी खुशी होई, बड़ी प्रसन्नता होई। गुरु की संगत दे विच आपां आउंदे हां, सतगुर की गुरबाणी का कीर्तन सुनते हाँ, कथा विचार सुनते हाँ, ये विच बहुत वड्डा मनुख का ना जी परमेश्वर परमात्मा दे नाल यकीन बनता, यकीन, यकीन शब्द जिहड़ा इहदा अर्थ है, ये फारसी का लफज है जी, यकीन, यक दा अर्थ हुंदा एक, हाँ जी, यकीन, हाँ जी, उहदे विच आउंदा ने ईन, यकीन, एक दी ईन मननी जी, हाँ जी, एक नूं मनना, एक दा ही सारा प्रताप मनना, भी सब कुछ जो कुछ है उस एक परमेश्वर परमात्मा दा ही सब कुछ है जी। उस वाहिगुरू अकाल पुरख ने सारे ब्रह्मंड नूं साजिया है, वो ही सारयां नूं पाल रहा है, रिजक दे रहा है, सारयां दा मालक है। सतगुरु दी बाणी विच मुख वाक शब्द आपां पढ़दे हां, हर जी माता, हर जी पिता, हर जीओ प्रतपालक, हर जी मेरी सार करे हम, हर के बालक, सहजे सहज खिलाएंदा नहीं करदा आलक। गुरबाणी नूं पढ़ के सुन के उस एक परमेश्वर परमात्मा दे उत्ते साडा यकीन बन जावे, भाव एक दी ईन मन लईए, भई सर्व शक्तिमान मैनू भी बनाउण वाला वो है, तो सारे जगत नूं बनाउण वाला भी वो है, तो सब नूं जीवन देण वाला भी वो दाता ही है जी। सब कुछ जम्मण मरण जीवन सब उहदे हुक्म दे विच है जी।
जिस तरह बड़े ध्यान नाल गल सुनियो, किसी बंदे ने यह बचन पढ़िया जां किसी सियाने दे कोलों सुनिया कि इस धरती दे उत्ते एक शहर आ जिहदा नाम है अमृतसर। किसी मनुख ने पढ़िया भी तो सुनिया भी कि इस धरती दे उत्ते एक शहर आ जिस शहर का नाम है अमृतसर। हाँ जी, उन्हें ना जी इस गल दे उत्ते यकीन कर लिया जी, यकीन कर लिया कि जो मैं पढ़िया तो जो मैं सुनिया इनू मैं हुण वेखना जी। हाँ जी, उन्हों पक्का यकीन हो गया भी धरती दे उत्ते संसार दे विच अमृतसर है आ। क्यों? लिखत विच भी आया है ते सुनिया भी आ, जिन्हां ने दर्शन किए जिहड़े हो के आए आ जी, उन्हें यकीन किया तो यकीन करके ना जी समा कढ़ के तो अमृतसर शहर आया जी। उन्हें आके शहर वेख्या अमृतसर, बड़ी खुशी हुई। हुण शहर नूं वेख के उहदे मन विच फुरना बनिया भी मैं पुछां भी इस शहर नूं वसाया किन्ने आ जी, इहनूं बनाया किन्ने आ जी, इस शहर की महानता की है जी, इस शहर का इन्ना प्यारा नाम है अमृतसर, ये विच ऐसी केड़ी वड्डी रब की मेहर है। फिर एडा वड्डा नाम दुनिया विच किते भी इहो जिहा नाम नहीं हैगा जी, जिस तरह का ये नाम है ना जी संसार विच, इस तरह का नाम होर किते नहीं हैगा जी। उन्हें फिर खोज की, पुछिया सियाने शरीरां नूं, उन्होंने दस्या भी ये गुरुआं दा वसाया होया शहर है, ये धन गुरु अमरदास साहब सच्चे पातशाह जी की बख्शिश होई ते उन्होंने चौथी पातशाही श्री गुरु रामदास साहब जी नूं हुक्म किया ये शहर वसाउणा है। इस शहर दे विच जिथे गुरु नानक देव साहब सच्चे पातशाह जी के चरण पै, वड्डे सतगुरां दे चरण पै, चौथे पातशाह लम्मा समा रहे, गुरु अर्जन देव साहब लम्मा समा इत्थे रहे, गुरु छेवें पातशाह लम्मा समा इत्थे रहे, सतवें पातशाह महाराज अमृतसर साहब आए, तो मैं तो इत्थों तक भी सुनिया भी छोटी उम्र विच अठवें पातशाह भी नाल आए, ते गुरु नामें पातशाह महाराज का अवतार ही श्री अमृतसर साहब होया जी। हाँ जी, उन्हों फिर सुनाउन वाले ने बड़े प्रेम नाल सुनाइया ये गल्लां। आखो सारे गज के श्री वाहिगुरु, फिर आखो सारे श्री वाहिगुरु, श्री वाहिगुरु जी। उन्हें ना फिर खोज की जी, पुछी गया जी, पुछी गया, पुछद्यां पुछद्यां उन्हें फिर एक गल पुछी कि इहनूं अमृतसर क्यों कहिंदे आ जी। हाँ जी, जिथे उन्हें गुरुआं दा इतिहास सुनिया, गुरु साहबां ने जिहड़ी कृपा की, चरण पाए, मेहर की, बख्शिश की, इत्थे रहे, कौतक कीते, ते फिर दसण वाले गुरमुख ने दसिया भई इत्थे अमृतसर ते सिफती दा घर है, अमृतसर भी आ ते सिफती दा घर भी आ। अमृतसर ते हो गया अमृत दा सरोवर जी, ते सिफती दा घर हो गया हरिमंदर साहब। आखो सारे गज के श्री वाहिगुरु, इत्थे अमृतसर भी आ ते इत्थे सिफती दा घर भी आ। दसण वाले ने बड़े वधिया ढंग नाल बड़े प्रेम नाल दस्या ते उहदे अंदर जिज्ञासा बन गई भी दर्शन करिए जी। ये दसण वाले ने आख्या भी मेरे दर्शन नहीं करने, इशनान भी करना है। हाँ जी, रामदास सरोवर नाते सब लाथे पाप कमाते, उन्हें आख्या इत्थों दे दर्शन ते इशनान दा बड़ा फल है, बड़ा लाभ है। ओ गल गल ते यकीन करी गया ते यकीन करदा करदा श्री अमृतसर हरिमंदर साहब पहुँच गया जी। हाँ जी, उन्हें जिथे
ਦਰਬਾਰ ਸਾਹਿਬ ਪਹੁੰਚ ਕੇ ਦਰਸ਼ਨ ਕੀਤੇ, ਹਾਜ਼ਰੀ ਲਵਾਈ, ਕੀਰਤਨ ਸੁਣਿਆ, ਉਹਨੇ ਫਿਰ ਸਣੇ ਕੇ ਅਸੀਂ ਇਸ਼ਨਾਨ ਵੀ ਕੀਤਾ ਜੀ। ਹਾਂਜੀ, ਮੇਰਾ ਗੱਲ ਸੁਣਾਉਣ ਦਾ ਭਾਵ ਹੈ ਭਈ ਮਨੁੱਖ ਯਕੀਨ ਕਰੇ ਜੀ। ਯਕੀਨ ਕੀਤਾ ਤਾਂ ਹੀ ਅੰਮ੍ਰਿਤਸਰ ਆਇਆ ਨਾ ਜੀ, ਯਕੀਨ ਕੀਤਾ ਉਹਨੇ ਅਤੇ ਤਾਂ ਹੀ ਸਹਿਜੇ ਸਹਿਜੇ ਗੁਰੂ ਸਾਹਿਬ ਦੇ ਨੇੜੇ ਪਹੁੰਚ ਗਿਆ ਜੀ, ਗੁਰੂ ਸਾਹਿਬ ਦੇ ਚਰਨਾਂ ਵਿੱਚ ਪਹੁੰਚ ਗਿਆ ਜੀ, ਦਰਸ਼ਨ ਕੀਤੇ, ਇਸ਼ਨਾਨ ਕੀਤੇ, ਕੀਰਤਨ ਸੁਣੇ, ਹਰ ਜਸ ਸੁਣਿਆ ਸੱਚੇ ਪਾਤਸ਼ਾਹ ਮਹਾਰਾਜ ਦਾ। ਇਸ ਵਾਸਤੇ ਸੰਗਤ ਆ ਜਿਹੜੀ, ਇਹ ਬੰਦੇ ਦਾ ਯਕੀਨ ਬਣਾਉਂਦੀ ਜੀ ਵੀ ਇੱਕ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦਾ ਹੀ ਸਾਰਾ ਪ੍ਰਤਾਪ ਆ ਜੀ, ਉਸ ਪ੍ਰਭੂ ਪਰਮੇਸ਼ਰ ਦਾ ਹੀ ਸਾਰਾ ਪ੍ਰਤਾਪ ਹੈ। ਉਹੀ ਸਭ ਨੂੰ ਪੈਦਾ ਕਰਨ ਵਾਲਾ ਹੈ, ਉਹੀ ਸਭ ਨੂੰ ਪਾਲਣ ਵਾਲਾ ਹੈ, ਉਹੀ ਸਭ ਨੂੰ ਰਿਜਕ ਦੇਣ ਵਾਲਾ ਹੈ। ਅਤੇ ਜੇ ਸੱਚ ਕਰਕੇ ਮੰਨ ਲਈਏ ਤਾਂ ਅਸਲੀ ਪਿਤਾ ਮਾਤਾ ਵੀ ਹੋਈ ਜੇ, ਹਾਂਜੀ, ਕਿਉਂ ਬਾਕੀ ਮਾਤਾ ਪਿਤਾ ਦਾ ਸਾਥ ਸਦਾ ਬੰਦੇ ਨੂੰ ਨਹੀਂ ਮਿਲਦਾ ਜੀ, ਸਦਾ ਨਹੀਂ ਮਿਲਦਾ। ਜਿੰਨਾ ਜਿੰਨਾ ਚਿਰ ਸੰਯੋਗ ਹੈਗੇ ਉਨਾ ਚਿਰ ਮੇਲੇ ਹੋਏ ਰਹਿੰਦੇ ਆ, ਹਾਂਜੀ, ਅਤੇ ਇਹ ਸਾਥ ਸੰਯੋਗ ਸਦਾ ਨਹੀਂ, ਜਿਉਂਦਿਆਂ ਤਕਰੀਬਨ ਜੀਵ ਵਿਛੜੇ ਰਹਿੰਦੇ ਨੇ, ਆਪਣੇ ਰੋਟੀ ਪਾਣੀ ਦੇ ਸਾਧਨਾਂ ਨੂੰ ਮੁੱਖ ਰੱਖ ਕੇ, ਆਪਣੇ ਸੁੱਖਾਂ ਦੇ ਸਾਧਨਾਂ ਨੂੰ, ਮਾਂ ਪਿਓ ਕਿਤੇ ਆ, ਬੱਚੇ ਕਿਤੇ ਆ, ਹਾਂਜੀ, ਅਤੇ ਪਰ ਆਪਸ ਵਿੱਚ ਸਰੀਰਾਂ ਦੇ ਦੁਨੀਆਂ ਦੇ ਸੰਬੰਧ ਜਿਹੜੇ ਇਹਦੇ 'ਤੇ ਵਿਛੋੜੇ, ਜਿਉਂਦੇ ਜੀਵ ਵੀ ਪੈ ਜਾਂਦੇ ਨੇ, ਮਗਰੋਂ ਵੀ ਪੈਂਦੇ ਆ, ਪਰ ਕਿਤੇ ਵੀ ਚਲੇ ਜਾਓ ਰੱਬ ਦੇ ਨਾਲੋਂ ਬੰਦੇ ਦਾ ਵਿਛੋੜਾ ਨਹੀਂ ਪੈਂਦਾ ਜੀ, ਪਰਮੇਸ਼ਰ ਨਾਲੋਂ ਵਿਛੋੜਾ ਨਹੀਂ ਪੈਂਦਾ। ਤੂੰ ਸਭਨੀ ਥਾਈਂ ਜਿੱਥੇ ਹਉ ਜਾਈ ਸਾਚਾ ਸਿਰਜਣ ਹਾਰ ਜੀਓ। ਅਕਾਲ ਪੁਰਖ ਪ੍ਰਭੂ ਪਰਮੇਸ਼ਰ ਪਰਮਾਤਮਾ ਦੇ ਨਾਲੋਂ ਵਿਛੋੜਾ ਨਹੀਂ ਪੈਂਦਾ, ਵਿਸਰ ਜਾਂਦਾ ਬੰਦਾ, ਭੁੱਲ ਜਾਂਦਾ ਜੀ, ਭੁੱਲ ਕੇ ਆਪ ਆਦਮੀ ਵਿਛੜ ਜਾਂਦਾ ਉਹ ਇੱਕ ਵੱਖਰੀ ਗੱਲ ਹੈ, ਪਰ ਉਹਦੀ ਜੋਤ ਤਕਰੀਬਨ ਹਰ ਇੱਕ ਦੇ ਵਿੱਚ ਹੈ। ਜਿੰਨਾ ਚਿਰ ਉਹ ਪਰਮੇਸ਼ਰ ਵਿੱਚ ਨਹੀਂ ਹੈਗਾ ਉਹਨਾਂ ਚਿਰ ਦੂਜਾ ਸਾਹ ਹੀ ਨਹੀਂ ਆ ਸਕਦਾ ਜੀ, ਉਹਨਾਂ ਚਿਰ ਸਵਾਸ ਨਹੀਂ ਦੂਜਾ ਲੈ ਸਕਦਾ ਮਨੁੱਖ, ਜਿੰਨਾ ਚਿਰ ਉਹ ਵਿੱਚ ਨਹੀਂ ਹੈਗਾ ਜੀ। ਹਾਂਜੀ, ਜਿਚਰ ਵਸਿਆ ਕੰਤ ਘਰ ਜੀਓ ਜੀਓ ਸਭ ਕਹਾਤ, ਜਾਂ ਉੱਠੀ ਚੱਲ ਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ। ਉਹ ਵਿੱਚ ਬੈਠਾ ਹੈ ਜੀ, ਹਜ਼ੂਰੀਆਂ ਨੇ ਸਤਿਕਾਰ ਹੈ, ਸਨਮਾਨ ਹੈ, ਇੱਜ਼ਤ ਹੈ, ਪਿਆਰ ਹੈ, ਹਾਂਜੀ, ਸਭ ਰਿਸ਼ਤੇ ਕਾਇਮ ਨੇ ਜੀ। ਜਦੋਂ ਵਿੱਚੋਂ ਚਲਾ ਜਾਂਦਾ ਬਾਕੀ ਸਾਰੀ ਖੇਡ ਖਤਮ ਹੋ ਜਾਂਦੀ ਜੀ, ਮਨੁੱਖ ਵਿਸਰ ਜਾਂਦਾ, ਵਿਸਰ ਕੇ ਵਿਛੜ ਜਾਂਦਾ ਹੈ, ਹਾਂਜੀ, ਦੁੱਖ ਪਾਉਂਦਾ ਹੈ। ਅਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਸੰਗਤ ਕਰ, ਸੰਗਤ ਕਰਕੇ ਉਸ ਪਰਮਾਤਮਾ 'ਤੇ ਯਕੀਨ ਕਰ, ਉਹਦੀ ਈਨ ਮੰਨ ਲਾ ਵੀ ਮੈਂ ਤੇਰਾ ਹੈ, ਸੱਚਮੁੱਚ ਹੀ ਮੈਂ ਤੇਰਾ ਬਣਾਇਆ ਬਣਿਆ, ਮੈਂ ਤੇਰਾ ਦਿੱਤਾ ਖਾ ਰਿਹਾ, ਤੂੰ ਮੈਨੂੰ ਪਾਲ ਰਿਹਾ ਹੈ, ਤੇਰੀ ਸਭ ਕਿਰਪਾ ਹੈ, ਤੇਰੀ ਸਭ ਮਿਹਰ ਹੈ, ਤੇਰੇ ਤੋਂ ਬਿਨਾਂ ਦੂਜਾ ਹੋਰ ਹੈ ਹੀ ਕੋਈ ਨਹੀਂ ਜੀ, ਦੂਜਾ ਕਾਹੇ ਸਿਮਰੀ ਹੈ, ਜੰਮੇ ਤੈ ਮਰ ਜਾਏ ਇੱਕੋ ਸਿਮਰ ਹੋ ਨਾਨਕਾ, ਜੋ ਜਲ ਥਲ ਰਹਿਆ ਸਮਾਏ। ਸਤਿਗੁਰੂ ਜੀ ਦਾ ਮੁੱਖ ਵਾਕ ਸ਼ਬਦ ਹੈ ਜੀ, ਗੁਰੂ ਗਰੀਬ ਨਿਵਾਸ ਜੀ ਦਾ ਸਾਰੰਗ ਰਾਗ ਵਿੱਚ ਪੰਚਮ ਪਾਤਸ਼ਾਹ ਜੀ ਦਾ ਮੁੱਖ ਵਾਕ ਸ਼ਬਦ ਹੈ ਜੀ, ਓ ਅੰਗ ਪ੍ਰੇ ਪ੍ਰੀਤ ਚੀਤ ਪਹਿਲਰੀਆ, ਓ ਅੰਗ ਪ੍ਰੇ ਪ੍ਰੀਤ ਚੀਤ ਪਹਿਲਰੀਆ। ਸੱਚੇ ਉਹ ਅੰਗ ਦਾ ਅਰਥ ਪਰਮੇਸ਼ਰ ਪਰਮਾਤਮਾ, ਵਾਹਿਗੁਰੂ ਅਕਾਲ ਪੁਰਖ ਰੱਬ, ਹਰੀ ਰਾਮ, ਅਕਾਲ ਪੁਰਖ ਦਾਤਾ, ਪਾਰ ਬ੍ਰਹਮ ਪਰਮੇਸ਼ਰ, ਹਾਂਜੀ, ਅਤੇ ਉਹ ਬਹੁਤ ਹੀ ਪਿਆਰਾ ਹੈ, ਬਹੁਤ ਹੀ ਪਿਆਰਾ ਹੈ, ਬਹੁਤ ਹੀ ਪਿਆਰਾ ਹੈ। ਬੰਦਾ ਇੱਕ ਵਾਰ ਉਹਦੇ ਨਾਲ ਪਿਆਰ ਕਰੇ ਜੀ, ਫਿਰ ਵੇਖੇ ਵੀ ਉਹ ਕਿੰਨਾ ਕੁ ਪਿਆਰਾ ਜੀ, ਹਾਂਜੀ, ਉਹ ਬਹੁਤਾ ਹੀ ਪਿਆਰਾ ਜੀ, ਭਗਤ ਵਛਲ ਹੈ ਜੀ, ਬਹੁਤ ਪਿਆਰ ਕਰਦਾ ਜੀ ਉਹ ਪਰਮੇਸ਼ਰ ਜੀ। ਓ ਅੰਗ ਪ੍ਰੇ ਪ੍ਰੀਤ ਚੀਤ ਪਹਿਲਰੀਆ, ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹੈ ਭਾਈ ਬੰਦੇ
ਤੇਰੇ ਅੰਦਰ ਪ੍ਰੀਤ ਤਾਂ ਹੈਗੀ ਹੈ, ਪ੍ਰੀਤ ਹੈਗੀ ਹੈ। ਜੇ ਪ੍ਰੀਤ ਹੈਗੀ ਹੈ ਤਾਂ ਘਰਦਿਆਂ ਨਾਲ ਕਰਦਾ ਨਾ ਜੀ, ਪ੍ਰੀਤ ਹੈਗੀ ਆ ਅਤੇ ਤਾਂ ਹੀ ਆਪਣੇ ਬਾਲ ਬੱਚੇ ਪੁੱਤਰ ਪਰਿਵਾਰ ਜਿਹੜਾ ਥਾਏ ਪਰ ਥਾਏ ਕਿੱਡਾ ਚੰਗਾ ਲੱਗਦਾ ਜੀ। ਹਾਂਜੀ ਪ੍ਰੀਤ ਹੈਗੀ ਆ ਪਰਿਵਾਰ ਨਾਲ ਤਾਂ ਸਾਰਾ ਦਿਨ ਬੰਦਾ ਭੱਜਾ ਫਿਰਦਾ ਜੀ, ਝੂਠ ਸੱਚ ਬੋਲਦਾ ਜੀ, ਕਈ ਕੁਝ ਕਰਦਾ ਜੀ, ਪ੍ਰੀਤ ਤਾਂ ਸਾਰਾ ਕੁਝ ਕਰਵਾ ਰਹੀ ਹੈ ਜੀ। ਹਾਂਜੀ ਆਖੋ ਸਾਰੇ ਗੱਜ ਕੇ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਤੇਰੇ ਅੰਦਰ ਪ੍ਰੀਤ ਹੈਗੀ ਆ। ਹਾਂਜੀ ਪਰ ਇਸ ਪ੍ਰੀਤ ਨੂੰ ਆਪਣੇ ਚਿੱਤ ਦੇ ਵਿੱਚ ਤੂੰ ਪਹਿਲ ਸੰਸਾਰ ਵਾਲੇ ਬੰਨੇ ਦਿੱਤੀ ਹੈ, ਨਿਰੰਕਾਰ ਵਾਲੇ ਪਾਸੇ ਨਹੀਂ ਦਿੱਤੀ। ਇਸ ਵਾਸਤੇ ਇਹ ਪ੍ਰੀਤ ਹੁੰਦੇ ਹੋਏ ਵੀ ਤੇਰੇ ਅੰਦਰ ਜਿਸ ਤਰ੍ਹਾਂ ਇੱਕ ਪ੍ਰੀਤ ਸੁੱਤੀ ਆ ਨਾ, ਹੁਣ ਵੇਖੋ ਨਾ ਮਨੁੱਖ ਸੁੱਤਾ ਜੀ, ਜਿੱਡਾ ਵੱਡਾ ਮਰਜ਼ੀ ਭਲਵਾਨ ਹੋਵੇ ਸੁੱਤਾ ਸੁੱਤਾ ਕੀ ਕਰ ਲਏਗਾ ਜੀ ਉਹ। ਹਾਂਜੀ ਮੰਜੇ 'ਤੇ ਭਾਰ ਹੀ ਆ, ਸੁੱਤਿਆਂ ਕੋਈ ਸਫ਼ਰ ਹੋ ਜਾਣਾ ਜੀ, ਸੁੱਤਿਆਂ ਕੋਈ ਰਾਸ਼ਨ ਪਾਣੀ ਖਾ ਲੈਣਾ ਬੰਦੇ ਨੇ ਜੀ, ਸੁੱਤਿਆਂ ਕੋਈ ਗੱਡੀ ਮੋਟਰ ਚਲਾ ਲੈਣੀ ਜੀ, ਜਿੱਥੇ ਪਿਆ ਉੱਥੇ ਹੀ ਪਿਆ ਜੀ ਉਹ ਜੀ। ਪ੍ਰੀਤ ਹੈਗੀ ਹੈ ਪਰ ਪ੍ਰੀਤ ਅੰਦਰ ਸੁੱਤੀ ਪਈ ਹੈ ਜੀ, ਸੁੱਤੀ ਹੈ, ਕੰਮ ਨਹੀਂ ਕਰ ਰਹੀ। ਜੇ ਉਹ ਕਰ ਰਹੀ ਤਾਂ ਉਲਟ ਪਾਸੇ ਕੰਮ ਕਰ ਰਹੀ ਹੈ ਜੀ, ਜਦੋਂ ਰੱਬ ਵਾਲੇ ਪਾਸੇ ਨਹੀਂ ਲੱਗੀ ਤਾਂ ਸੁੱਤੀ ਹੈ ਜੀ। ਹਾਂਜੀ ਪ੍ਰੀਤ ਹੈਗੀ ਹੈ ਪਰਮੇਸ਼ਰ ਵਾਲੇ ਪਾਸੇ ਨਹੀਂ ਲੱਗੀ। ਤਾਈਓ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਨਾ। ਪ੍ਰੀਤਾਂ ਦੇ ਵਿੱਚੋਂ ਵੱਡੀ ਪ੍ਰੀਤ ਜਿਹੜੀ ਹੈ ਉਸ ਪਰਮੇਸ਼ਰ ਪਰਮਾਤਮਾ ਦੀ ਹੈ ਜੀ। ਹੁਣ ਵੇਖੋ ਦੁਨੀਆ ਤੁਰੀ ਫਿਰਦੀ, ਲੋਕ ਤੁਰੇ ਫਿਰਦੇ ਆ ਜੀ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਇਹ ਜੱਗ ਸੂਤਾ ਮਾਇਆ ਮੋਹੇ ਪਿਆਸ ਜੀ। ਬੰਦੇ ਨੂੰ ਆਖੋ ਵੀ ਤੂੰ ਤਾਂ ਸੁੱਤਾ ਰਹੀ ਨਾ, ਉਹ ਮੰਨਣ ਨੂੰ ਤਿਆਰ ਆ, ਉਹਨੇ ਨਾ ਮੇਰੇ ਕੋਲ ਤਾਂ ਘੜੀ ਟਾਈਮ ਨਹੀਂ, ਮੈਂ ਤਾਂ ਇੱਧਰੋਂ ਆਇਆ ਤਾਂ ਇਹਨੂੰ ਗਿਆ, ਇੱਧਰੋਂ ਆਇਆ ਤਾਂ ਇਹਨੂੰ ਗਿਆ, 18-18 ਘੰਟੇ ਮੈਂ ਜਾਗ ਕੇ ਕੰਮ ਕਰਦਾ, ਤੁਸੀਂ ਕਹਿੰਦੇ ਤੂੰ ਸੁੱਤਾ ਰਹਿੰਦਾ। ਮਾਇਆ ਅਤੇ ਮੋਹ ਦੀ ਪਿਆਸ ਵਿੱਚ ਜਿਹੜਾ ਜੀ ਰਿਹਾ ਉਹ ਸੁੱਤਾ ਹੀ ਹੈ ਜੀ। ਇਹ ਜੱਗ ਸੁੱਤਾ ਮਾਇਆ ਮੋਹ ਪਿਆਸ। ਤਾਂ ਜੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਾਗ ਕੋਈ ਵਿਰਲਾ ਹੀ ਰਿਹਾ ਹੈ, ਤਕਰੀਬਨ ਸੁੱਤੇ ਹੀ ਨੇ ਬਹੁਤੇ ਜੀ, ਕੋਈ ਵਿਰਲਾ ਹੀ ਜਾਗ ਰਿਹਾ ਜੀ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਹੈ ਪ੍ਰੀਤ ਹੈ ਉਸ ਪਿਆਰੇ ਪਰਮੇਸ਼ਰ ਦੀ। ਹਾਂਜੀ ਇਹ ਤੇਰੇ ਚਿੱਤ ਵਿੱਚ ਹੈਗੀ ਆ। ਹਾਂਜੀ ਇਹ ਹੈਗੀ ਹੈ, ਪਹਿਲਾਂ ਹੀ ਤੇਰੇ ਚਿੱਤ ਵਿੱਚ ਹੈਗੀ ਹੈ, ਪਰ ਇਹ ਪ੍ਰੀਤ ਤੂੰ ਉਸ ਪਰਮੇਸ਼ਰ ਦੇ ਨਾਲ ਲਾਈ ਨਹੀਂ, ਇਸ ਵਾਸਤੇ ਸੁੱਤੇ ਬਰਾਬਰ ਹੈ ਜੀ। ਭਾਵ ਉਹ ਜਿਹੜਾ ਕੰਮ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ। ਹੁਣ ਵੇਖੋ ਨਾ ਇੱਕ ਆਦਮੀ 1 ਕਿਲੋਮੀਟਰ ਤੁਰ ਕੇ ਜਾਂਦਾ ਜੀ ਅਤੇ 1 ਕਿਲੋਮੀਟਰ ਵਾਪਸ ਆ ਜਾਂਦਾ ਜੀ। ਹਾਂਜੀ ਕਿਲੋਮੀਟਰ ਤੁਰ ਕੇ ਜਾਂਦਾ, 1 ਕਿਲੋਮੀਟਰ ਫਿਰ ਤੁਰ ਆਉਂਦਾ ਜੀ। ਹਾਂਜੀ ਉਹ ਤਾਂ ਉੱਥੇ ਉਹ ਸੋਚਿਆ ਵੀ ਮੈਂ 20 ਕਿਲੋਮੀਟਰ ਸਫ਼ਰ ਕਰ ਲਿਆ ਅਤੇ ਫਿਰਨ ਤਾਂ ਉੱਥੇ ਡਿਆ ਜੀ। ਉਹ ਜੀ ਘੜੀ ਵੇਖੀ ਉਹ ਵੀ ਮੈਂ 20 ਕਿਲੋਮੀਟਰ ਸਫ਼ਰ ਕਰ ਲਿਆ ਅਤੇ ਫਿਰਦਾ ਤਾਂ ਉੱਥੇ ਹੀ ਰਿਹਾ ਜੀ। ਇੱਕ ਵਾਰ ਐਂ ਨੂੰ ਚਲੇ ਗਈ, ਇੱਕ ਵਾਰ ਐਂ ਨੂੰ ਚਲੇ ਗਿਆ, ਫਿਰ ਤੁਰ ਕੇ। ਸੰਸਾਰ ਦੇ ਵਿੱਚ ਆਪਾਂ ਜਿੰਨੇ ਕੰਮ ਕਾਰ ਭੱਜ ਦੌੜ ਕਰਦੇ ਉੱਥੇ ਕੀ ਘੁੰਮੀ ਜਾਂਦੇ ਜੀ। ਹਾਂਜੀ ਉਹ ਤਿਉਂ ਤੇਲੀ ਬਲਦ ਪਵੰਦੇ, ਤੇਲੀ ਦੇ ਬਲਦ ਨੂੰ ਖੋਪੇ ਦਿੱਤੇ ਹੁੰਦੇ ਜੀ, ਜਿਉਂ ਸਵੇਰ ਤੋਂ ਲਾਉਂਦੇ ਆ ਉਹ ਭਾਵੇਂ ਸੋਚਦਾ ਹੋਵੇ ਵੀ ਮੈਂ ਬੜਾ ਸਫ਼ਰ ਕਰ ਲਿਆ, ਪਰ ਵਿਚਾਰਾ ਉੱਥੇ ਦਾ ਉੱਥੇ ਜੀ। ਗੁਰੂ ਜੀ ਕਹਿੰਦੇ ਆ ਕਿ ਇਹ ਪ੍ਰੀਤ ਸੁੱਤੀ ਹੈ ਜੀ। ਜੋ ਤੋ ਬਚਨ ਦਿਓ ਮੇਰੇ ਸਤਿਗੁਰ ਤੋ ਮੈਂ ਸਾਜ ਸੀ ਕਰੀਆ। ਇਹ ਜਾਗਦੀ ਕਦੋਂ ਆ? ਜਦੋਂ ਇਹਨਾਂ ਸੱਚੇ ਪਾਤਸ਼ਾਹ ਦੇ ਬਚਨ ਜਿਹੜੇ ਆ ਨਾ ਜੀ ਹਿਰਦੇ ਵਿੱਚ ਵਸ ਜਾਂਦੇ ਨੇ। ਸਤਿਗੁਰੂ ਜੀ ਕਿਰਪਾ ਕਰਕੇ ਜਦੋਂ ਕਿਸੇ ਦੇ ਉੱਤੇ ਮਿਹਰ ਕਰਕੇ ਆਪਣੇ ਬਚਨ ਸੁਣਾ ਦਿੰਦੇ ਆ ਨਾ ਜੀ, ਉਹ ਪ੍ਰੀਤ ਫਿਰ ਜਿਹੜੀ ਆ ਸੁੱਤੀ ਹੋਈ ਭਾਵ ਉਲਟ ਪਾਸੇ ਚੱਲ ਰਹੀ ਸੀ, ਜਿਹੜੀ ਕਿਸੇ ਕੰਮ ਨਹੀਂ ਸੀ ਆ ਰਹੀ, ਉਹ ਪ੍ਰੀਤ ਜਾਗ ਪੈਂਦੀ ਹੈ ਜੀ। ਹਾਂਜੀ ਅਤੇ ਜਦੋਂ ਉਹ ਪ੍ਰੀਤ ਜਾਗ ਪਈ ਤਾਂ ਮੈਂ ਸਾਜ ਸ਼ੀਂਗਰੀ ਆ, ਫਿਰ ਜੀਵਨ ਬੜਾ ਸੋਹਣਾ ਬਣ ਗਿਆ।
ਜੀਵਨ ਸ਼ਿੰਗਾਰਿਆ ਗਿਆ ਗੁਰੂ ਦੇ ਬਚਨਾਂ ਨਾਲ, ਗੁਰੂ ਦੇ ਅੰਮ੍ਰਿਤ ਰੂਪ ਬਚਨਾਂ ਦੇ ਨਾਲ ਜੀਵਨ ਜਿਹੜਾ ਸੀ ਸ਼ਿੰਗਾਰਿਆ ਗਿਆ, ਸੁੰਦਰ ਬਣ ਗਿਆ, ਵਧੀਆ ਬਣ ਗਿਆ, ਜਿਹਨੂੰ ਕੋਈ ਵੀ ਨਾ ਕੋਈ ਗੱਲ ਪਸੰਦ ਕਰਦਾ ਸੀ, ਨਾ ਕੋਈ ਵੇਖਣਾ ਪਸੰਦ ਕਰਦਾ ਸੀ, ਸਤਿਗੁਰ ਦੀ ਬਖਸ਼ਿਸ਼ ਹੋਈ, ਮਿਹਰ ਹੋਈ, ਕਿਰਪਾ ਹੋਈ, ਗੁਰੂ ਦੇ ਬਚਨਾਂ ਨੇ ਉਹਨੂੰ ਬੜਾ ਸੋਹਣਾ ਬਣਾ ਦਿੱਤਾ ਜੀ ਉਹਨੂੰ ਜੀ। ਹਾਂਜੀ, ਸ਼ਿੰਗਾਰ ਸੋਹਣੇ ਲੱਗਣ ਵਾਸਤੇ ਕਰੀਦਾ ਨਾ ਜੀ। ਹਾਂਜੀ, ਸਤਿਗੁਰੂ ਜੀ ਨੇ ਬਚਨ ਸੁਣਾਏ ਅਤੇ ਉਹਨੇ ਉਹ ਬਚਨ ਜਿਹੜੇ ਆਪਣੇ ਹਿਰਦੇ ਵਿੱਚ ਵਸਾ ਲਏ। ਸੁੱਤੀ ਪ੍ਰੀਤ ਜਾਗ ਪਈ, ਹੁਣ ਦਿਨ ਰਾਤ ਜਪ ਰਿਹਾ, ਵਾਹਿਗੁਰੂ ਦਾ ਨਾਮ ਕਰ ਰਿਹਾ, ਸਤਿਗੁਰੂ ਦੀ ਸੇਵਾ ਪਰ ਉਪਕਾਰ ਕਰ ਰਿਹਾ ਏ। ਜੀਵਨ ਜਿਹੜਾ ਦਿਨੋਂ ਦਿਨ ਸਾਜਿਆ ਸ਼ਿੰਗਾਰਿਆ ਗਿਆ ਜੀ। ਹਾਂਜੀ, ਵਧੀਆ ਲੱਗਣ ਲੱਗ ਪਿਆ ਅਤੇ ਜਦੋਂ ਇਹੋ ਜਿਹੇ ਨੂੰ ਕੋਈ ਵੇਖਦਾ ਤਾਂ ਹੱਥ ਜੁੜ ਜਾਂਦਾ ਅਤੇ ਸਿਰ ਚੁੱਕ ਜਾਂਦਾ ਜੀ। ਹਾਂਜੀ, ਉਹ ਥੋੜ੍ਹਾ ਕਿਸੇ ਨੂੰ ਕਹਿੰਦਾ ਵੀ ਤੂੰ ਮੈਨੂੰ ਮੱਥਾ ਟੇਕ ਜੀ। ਹਾਂਜੀ, ਆਪਣੇ ਆਪ ਹੀ ਕਿਉਂ ਸਾਜਿਆ ਸਵਾਰਿਆ ਗਿਆ ਜੀ, ਸ਼ਿੰਗਾਰਿਆ ਗਿਆ ਜੀ, ਰਹਾਓ। ਸੱਚੇ ਪਾਤਸ਼ਾਹ ਮਹਾਰੇ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰੇ ਫਰਮਾਉਂਦੇ ਨੇ ਭਈ ਸਿੱਖਾ, ਇੱਕ ਹੋਰ ਬੜਾ ਸੌਖਾ ਤਰੀਕਾ ਜੀ, ਬੜਾ ਸੌਖਾ ਤਰੀਕਾ ਜੀ, ਜੀਵਨ ਤੇਰਾ ਸੋਹਣਾ ਬਣ ਜਾਵੇ, ਸੁੰਦਰ ਬਣ ਜਾਵੇ, ਵਧੀਆ ਬਣ ਜਾਵੇ, ਇੱਕ ਹੋਰ ਬੜਾ ਵਧੀਆ ਤਰੀਕਾ, ਉਹ ਕਿਹੜਾ? ਇੱਕ ਹੱਥ ਜੋੜਿਓ ਸਾਰੇ ਜਣੇ, ਹਮ ਭੁੱਲਹਿ ਤੁਮ ਸਦਾ ਅਭੁੱਲਾ, ਹਮ ਭੁੱਲਹਿ ਤੁਮ ਸਦਾ ਅਭੁੱਲਾ। ਕਹਿੰਦੇ ਭਾਈ ਪਰਮੇਸ਼ਰ ਅੱਗੇ ਬੇਨਤੀ ਕਰਿਆ ਕਰ, ਹੇ ਵਾਹਿਗੁਰੂ ਮੈਂ ਤਾਂ ਸਦਾ ਹੀ ਭੁੱਲਾ ਰਹਿੰਦਾ ਜੀ, ਮੈਂ ਤਾਂ ਸਦਾ ਹੀ ਭੁੱਲਾ ਰਹਿੰਦਾ ਅਤੇ ਤੂੰ ਕਦੇ ਵੀ ਨਹੀਂ ਭੁੱਲਦਾ, ਤੂੰ ਕਦੇ ਵੀ ਨਹੀਂ ਭੁੱਲਦਾ ਅਤੇ ਮੈਂ ਸਦਾ ਹੀ ਭੁੱਲਾ ਰਹਿੰਦਾ ਹੈ, ਅਤੇ ਮੈਂ ਹਮੇਸ਼ਾ ਹੀ ਵਿਕਾਰਾਂ ਦੇ ਟੋਏ ਦੇ ਵਿੱਚ ਡਿੱਗਾ ਰਹਿੰਦਾ ਜੀ। ਹਾਂਜੀ, ਮੈਂ ਬਹੁਤ ਹੀ ਪਤਿਤ ਹਾਂ, ਪਰ ਹੇ ਵਾਹਿਗੁਰੂ ਤੁਮ ਪਤਿਤ ਉਦਰੀਆ, ਤੂੰ ਮੇਰੇ ਜੈਸੇ ਮਨੁੱਖ ਜਿਹੜੇ ਵਿਕਾਰਾਂ ਦੇ ਟੋਏ ਦੇ ਵਿੱਚ ਡਿੱਗੇ ਪਏ ਨੇ ਜੀ, ਉਹਨਾਂ ਦਾ ਤੂੰ ਉਧਾਰ ਕਰਦਾ ਹੈ, ਉਹਨਾਂ ਨੂੰ ਤੂੰ ਕਿਰਪਾ ਕਰਕੇ ਬਚਾਉਂਦਾ ਹੈ, ਉਹਨਾਂ 'ਤੇ ਮਿਹਰ ਕਰਦਾ ਹੈ, ਦਇਆ ਕਰਦਾ ਹੈ, ਉਹਨਾਂ ਨੂੰ ਬਚਣ ਦੀ ਸਮਰੱਥਾ ਦਿੰਦਾ ਹੈ ਤੂੰ ਕਿਰਪਾ ਕਰਕੇ। ਆਖੋ ਸਾਰੇ ਗੱਜ ਕੇ ਸ੍ਰੀ ਵਾਹਿਗੁਰੂ। ਹੁਣ ਅੱਗੇ ਮਹਾਰਾਜ ਕਮਾਲ ਦਾ ਇੱਕ ਪ੍ਰਮਾਣ ਦਿੰਦੇ ਨੇ ਜਿਹੜਾ ਬੜਾ ਸੌਖਾ ਸਮਝ ਵਿੱਚ ਆਉਣ ਵਾਲਾ ਏ। ਮਹਾਰਾਜ ਕਹਿੰਦੇ ਆ, ਹਮ ਨੀਚ ਬਿਰਖ ਤੁਮ ਮੈਂ ਲਾਗਰ, ਲਾਜ ਸੰਗ ਸੰਗ ਬਸਰੀ ਆ। ਮੈਂ ਲਾਗਰ ਦਾ ਅਰਥ ਹੁੰਦਾ ਏ ਇੱਕ ਬੂਟਾ ਉੱਚੇ ਪਹਾੜਾਂ 'ਤੇ ਹੁੰਦਾ ਜੀ, ਕਿਸੇ ਕਿਸੇ ਥਾਂ 'ਤੇ ਹੁੰਦਾ, ਕਿਸੇ ਕਿਸੇ ਜਗ੍ਹਾ 'ਤੇ ਪੈਦਾ ਹੁੰਦਾ ਜੀ। ਹਾਂਜੀ, ਉਹਦਾ ਨਾਮ ਹੈ ਬਾਵਨ ਚੰਦਨ ਜੀ, ਉਹਦਾ ਨਾਮ ਹੈ ਬਾਵਨ ਚੰਦਨ। ਮੈਂ ਲਾਗਰ ਹੈ, ਉੱਚੀ ਪਹਾੜੀ 'ਤੇ ਪੈਦਾ ਹੋਇਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ, ਕੁਦਰਤ ਨੇ ਉਹਨੂੰ ਪੈਦਾ ਕੀਤਾ ਜੀ, ਅਤੇ ਕੁਦਰਤ ਨੇ ਇੱਕ ਹੋਰ ਲੀਲਾ ਰਚ ਦਿੱਤੀ, ਉਹਦੇ ਲਾਗੇ ਇੱਕ ਬੂਟਾ ਪੈਦਾ ਕਰ ਦਿੱਤਾ ਜਿਹੜਾ ਨਿਕੰਮਾ ਜੀ। ਹਾਂਜੀ, ਵੈਸੇ ਤਾਂ ਉਹਦੇ ਵਿੱਚ ਵੀ ਗੁਣ ਹੋਣਗੇ, ਜ਼ਰੂਰ ਹੋਣਗੇ, ਪਰ ਇੱਥੋਂ ਦੇ ਹਿਸਾਬ ਨਾਲ ਗੱਲ ਹੈ ਤਾਂ ਉਹ ਵੀ ਗੁਣਾਂ ਵਾਲਾ, ਉਹਦੇ ਵਿੱਚ ਵੀ ਗੁਣ ਪਰਮੇਸ਼ਰ ਨੇ ਜੋ ਵੀ ਰੱਬ ਨੇ ਬਣਾਇਆ ਚੰਗਾ ਹੀ ਬਣਾਇਆ, ਭਲਾ ਹੀ ਬਣਾਇਆ ਹੈ। ਪਰ ਇੱਥੇ ਬੰਦੇ ਨੂੰ ਸਮਝਾਉਣ ਵਾਸਤੇ ਸਮਝਾ ਰਹੇ ਨੇ ਭਈ ਉਹ ਬੂਟਾ ਜਿਹੜਾ ਵਿੱਚੋਂ ਪੋਲਾ ਹੈ, ਜਿਹਦੀ ਲੱਕੜ ਕਿਸੇ ਕੰਮ ਨਹੀਂ ਆਉਂਦੀ ਜੀ, ਹਾਂਜੀ, ਉਹਦਾ ਨਾਮ ਅਰਿੰਡ ਹੈ ਜੀ। ਅਰਿੰਡ ਖੇਤਾਂ ਦੇ ਵਿੱਚ ਆਮ ਪੈਦਾ ਹੁੰਦਾ, ਇੱਥੇ ਵੀ ਆਮ ਉੱਗੇ ਹੁੰਦੇ ਜੀ, ਅਤੇ ਲੋਕ ਉਹਨਾਂ ਦੀ ਵਰਤੋਂ ਨਹੀਂ ਕਰਦੇ, ਅਤੇ ਜ਼ਿਮੀਂਦਾਰ ਪੁੱਟ ਪੁੱਟ ਕੇ ਸੁੱਟਦੇ ਜੀ, ਪਰੇ ਪੁੱਟ ਪੁੱਟ ਕੇ ਸੁੱਟਦੇ ਜੀ ਵੀ ਐਵੇਂ ਇਹਨਾਂ ਨੇ ਜਗ੍ਹਾ ਮੱਲੀ ਪਈ ਹੈ ਜੀ। ਲੋਕ ਅਰਿੰਡ ਨੂੰ ਨਿਕੰਮਾ ਹੀ ਸਮਝਦੇ ਨੇ ਜੀ, ਪਰ
उस चंदन दे बूटे दे लागे किते अरिंड दा बूटा उग खलोवे ना जी ते चंदन दी सुगंधी दे नाल भर जांदा जी। ते जिन्नी इज्जत मान सन्मान चंदन नू मिलदा ना जी जिस भा चंदन दी लकड़ विकदी है जी उसे भा ही फिर वो जिहड़ा अरिंड है वह भी उसे भा विकदा क्यों उ सुगंधी उहदे विचों आ रही है जी उही वाशना उहदे विचों आ रही है। महाराज आखो सारे गज के धन गुरु अर्जन देव साहिब सच्चे पातशाह कहिंदे आ ये क्यों आ ਇਹ ਉਹਦੇ ਸੰਗ ਵਿੱਚ ਹੋ ਰਿਹਾ ਜੀ ਚੰਦਨ ਦੇ ਨੇੜੇ ਰਿਹਾ ਜੀ। ਇੱਕ ਹੋਰ ਵੀ ਪੰਕਤੀ ਤੁਸੀਂ ਸੁਣੀ ਉਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ ਹਮ ਨੀਚ ਬਿਰਖ ਤੁਮ ਮੈਂ ਲਾਗਰ ਲਾਜ ਸੰਗ ਸੰਗ ਬਸਰੀ ਆ। ਸੱਚੇ ਪਾਤਸ਼ਾਹ ਮਾਰੇ ਕਹਿੰਦੇ ਹੈ ਵੀ ਤੂੰ ਹੱਥ ਜੋੜ ਕੇ ਪਰਮੇਸ਼ੁਰ ਅੱਗੇ ਅਰਦਾਸ ਕਰਦਾ ਰਿਹਾ ਵੀ ਹੇ ਵਾਹਿਗੁਰੂ ਮੈਂ ਭੁੱਲਣ ਆ ਰਹਾਂ ਜੀ ਅਤੇ ਤੂੰ ਕਦੇ ਵੀ ਨਹੀਂ ਭੁੱਲਦਾ ਮੈਂ ਪਤਿਤ ਹਾਂ ਹਰ ਵੇਲੇ ਪਾਪ ਕਰਦਾ ਹਾਂ ਪਰ ਤੂੰ ਸਦਾ ਵਾਸਤੇ ਪਾਪੀਆਂ ਦਾ ਉਧਾਰ ਕਰਨ ਵਾਲਾ ਹੈ ਅਤੇ ਨਾਲ ਮਾਰੇ ਕਹਿੰਦੇ ਇੱਕ ਫੁਰਨਾ ਹੋਰ ਬਣਾ ਲਾ ਗੁਰੂ ਮਹਾਰੇ ਦੀ ਸੰਗਤ ਕਰਦਿਆਂ ਕਰਦਿਆਂ ਸੋਚ ਵੀ ਮੈਂ ਨੀਚ ਹਾਂ ਨੀਚ ਮੇਰੇ ਵਿੱਚ ਕੋਈ ਗੁਣ ਨਹੀਂ ਹੈਗਾ ਮੇਰੇ ਵਿੱਚ ਕੋਈ ਵੀ ਗੁਣ ਨਹੀਂ ਹੈਗਾ ਮੈਂ ਨਿਕੰਮਾ ਹਾਂ ਔਗਣਾਂ ਦਾ ਭਰਿਆ ਪਿਆ ਹਾਂ ਪੋਲ ਹੈ ਮੇਰੇ ਵਿੱਚ ਹਮ ਨੀਚ ਬਿਰਖ ਉਸ ਅਰਿੰਡ ਦੇ ਬੂਟੇ ਵਾਂਗੂ ਮੈਂ ਵੀ ਨੀਚ ਹਾਂ ਜੀ। ਅਰਿੰਡ ਦੇ ਬੂਟੇ ਦਾ ਨਾ ਕੋਈ ਬਾਲਾ ਬਣਦਾ ਨਾ ਕੋਈ ਸ਼ਤੀਰੀ ਬਣਦੀ ਹੈ ਨਾ ਕੋਈ ਬਸ ਇਹੀ ਆ ਅਤੇ ਉਹ ਤਾਂ ਬਾਲਣ ਵਾਲੇ ਵੀ ਨਹੀਂ ਜੇ ਖੜਦੇ ਜੀ ਆ ਜਿਹੜੇ ਚੁੱਲ੍ਹੇ 'ਚ ਅੱਗ ਬਾਲਦੇ ਉਹ ਵੀ ਨਹੀਂ ਖੜਦੇ ਕਿਉਂ ਉਹਦੀ ਅੱਗ ਜਿਹੜੀ ਉਹ ਕੋਈ ਖਾਸ ਕਾਰਗਰ ਨਹੀਂ ਹੈਗੀ ਜੀ। ਮੈਂ ਤਾਂ ਨਹੀਂ ਵੇਖਿਆ ਕਿਸੇ ਨੂੰ ਅਰਿੰਡ ਬਾਲਦਿਆਂ ਜੀ ਬਾਲਣ 'ਚ ਨਹੀਂ ਸ਼ਾਮਿਲ ਹੈਗਾ ਜੀ ਉਹ ਜੀ ਇੰਨਾ ਨਿਕੰਮਾ ਉਹਨੂੰ ਸਮਝਦੇ ਆ। ਮਾਰ ਕਹਿੰਦੇ ਤੂੰ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਸਮਝ ਹਮ ਨੀਚ ਬਿਰਖ ਤੁਮ ਮੈਂ ਲਾਗਰ ਹੇ ਮੇਰੇ ਗੁਰੂ ਹੇ ਮੇਰੇ ਪਾਤਸ਼ਾਹ ਗਰੀਬ ਨਵਾਜ ਸੱਚੇ ਪਾਤਸ਼ਾਹ ਤੂੰ ਜਿਸ ਤਰ੍ਹਾਂ ਬਨਸਪਤੀ ਦੇ ਵਿੱਚ ਚੰਦਨ ਮਹਾਨ ਹੈ ਇਸੇ ਤਰ੍ਹਾਂ ਇਸ ਜਗਤ ਵਿੱਚ ਸੰਸਾਰ ਵਿੱਚ ਦੁਨੀਆਂ ਵਿੱਚ ਹੇ ਮੇਰੇ ਸਤਿਗੁਰਾ ਤੂੰ ਸਭ ਤੋਂ ਮਹਾਨ ਹੈ ਸਭ ਤੋਂ ਮਹਾਨ ਹੈ ਅਤੇ ਮੈਂ ਸਾਰਿਆਂ ਨਾਲੋਂ ਨੀਚ ਹੈਗਾ ਜੀ ਨਿਕੰਮਾ ਕਿਸੇ ਕੰਮ ਆਉਣ ਵਾਲਾ ਨਹੀਂ ਹੈਗਾ ਪਰ ਸੱਚੇ ਪਾਤਸ਼ਾਹ ਮੈਂ ਤੇਰੀ ਸੰਗਤ ਦੇ ਵਿੱਚ ਆ ਕੇ ਬੈਠਦਾ ਜੀ ਤੇਰੀ ਕਿਰਪਾ ਨਾਲ ਤੇਰੀ ਕਿਰਪਾ ਦੇ ਨਾਲ ਮੈਂ ਤੇਰੀ ਸੰਗਤ ਵਿੱਚ ਆ ਕੇ ਬੈਠਦਾ ਹੈ ਜੇ ਇੱਕ ਲੱਕੜ ਦੇ ਬਨਸਪਤੀ ਦੇ ਬੂਟੇ ਨੇ ਲਾਗੇ ਉੱਗੇ ਹੋਏ ਨਿਕੰਮੇ ਬੂਟੇ ਨੂੰ ਆਪਣੇ ਵਰਗਾ ਕਰ ਲਿਆ ਅਤੇ ਸੱਚੇ ਪਾਤਸ਼ਾਹ ਤੇਰੇ 'ਚ ਤਾਂ ਸਾਰੀਆਂ ਸ਼ਕਤੀਆਂ ਨੇ ਤੇਰੇ ਵਿੱਚ ਤਾਂ ਸਾਰੀਆਂ ਤਾਕਤਾਂ ਨੇ ਲਾਜ ਸੰਗ ਸੰਗ ਬਸਰੀਆ ਮੈਨੂੰ ਵੀ ਆਪਣੀ ਸੰਗਤ ਵਿੱਚ ਆਉਂਦੇ ਨੂੰ ਬਹਿੰਦੇ ਨੂੰ ਵੇਖ ਕੇ ਮੇਰੀ ਵੀ ਜੀ ਇੱਜ਼ਤ ਰੱਖ ਨਹੀਂ ਲੱਭਾ ਮੇਰੀ ਵੀ ਪੱਤ ਰੱਖ ਲਈ ਮੇਰੀ ਵੀ ਲਾਜ ਰੱਖ ਲਈ ਵੀ ਇਹ ਮੇਰੀ ਸੰਗਤ ਵਿੱਚ ਬੈਠਦਾ ਉਹਨੇ ਵੀ ਤਾਂ ਆਪਣਾ ਨਜ਼ਦੀਕੀ ਜਾਣ ਕੇ ਕਿਰਪਾ ਕੀਤੀ ਨਾ ਜੀ ਉਹਦਾ ਅਸਰ ਉਹਦੇ ਉੱਤੇ ਜਿਹੜਾ ਹੋਇਆ ਹਾਂਜੀ ਜਿਹੜਾ ਕਿਸੇ ਕੰਮ ਦਾ ਨਹੀਂ ਸੀ ਉਹ ਚੰਦਨ ਦਾ ਰੂਪ ਹੋ ਗਿਆ ਜੀ ਸੰਗਤ ਦਾ ਫਲ ਮਿਲਿਆ ਨਾ ਉਹਨੂੰ ਨੇੜਤਾ ਦਾ ਅਤੇ ਮਹਾਰਾਜ ਮੈਂ ਵੀ ਤੇਰੀ ਸੰਗਤ ਵਿੱਚ ਆਉਂਦਾ ਹਾਂ ਤੇਰੀ ਸੰਗਤ ਵਿੱਚ ਬੈਠਦਾ ਸੱਚਿਆ ਪਾਤਸ਼ਾਹ ਇਸ ਗੱਲ ਦੀ ਫਿਰ ਹੁਣ ਲਾਜ ਤੂੰ ਰੱਖਣੀ ਹੋ ਮੇਰੇ ਵਿੱਚ ਤਾਂ ਕੋਈ ਗੁਣ ਨਹੀਂ ਹੈਗਾ ਮੈਂ ਤੈਨੂੰ ਕਹਿਤਾ ਮੈਂ ਨੀਚ ਹਾਂ ਚੰਗਾ ਕੰਮ ਮੇਰਾ ਕੋਈ ਵੀ ਨਹੀਂ ਹੈਗਾ ਪਰ ਤੇਰੀ ਸੰਗਤ ਦੇ ਵਿੱਚ ਮੈਨੂੰ ਬਹਿਣ ਦਾ ਮੌਕਾ ਮਿਲਦਾ ਹੁਣ ਕਿਰਪਾ ਕਰੀ ਇਸ ਕੀਤੀ ਹੋਈ ਸੰਗਤ ਦੀ ਲਾਜ ਰੱਖ ਲਈ ਸੱਚੇ ਪਾਤਸ਼ਾਹ ਮੇਰੀ ਪੱਤ ਰੱਖ ਲਈ ਮੇਰੀ ਇੱਜ਼ਤ ਰੱਖ ਲਈ ਵਾਹਿਗੁਰੂ
मैं तेरी संगत दे विच आ के वसदा हाँ। तुम गंभीर धीर उपकारी, सच्चे पातशाह तुसी बड़े गंभीर हो, बड़ी डूंगी सोच वाले हो, बड़े धीरज वाले हो, बड़े उपकारी हो। हम क्या बपरे जंतरिया, मैं केड़ी गिनती विच हैगा, बेचारा एवें माड़ा जा जंत जिहा हैगा, मैं किसे गिनती विच हैगा। हाँ जी, अजकल तुसी आम किसी नूं कह दिओ ना, वो जा जा परे ना तिना चो ना तेरह चो, तो गल पैण तक जाता है। इस गलों गुस्से हो गए, भावें ब्याह चलता विचों छड़ के चले जाता, मेरी बेइज्जती कर दी कहिंदे, मैनू आंदा ना तिना चो ना तेरह चो, अहीं इत्थे की करना कहिंदा चले हैं जी। हाँ जी, पर मारे कहिंदे इह गल ते तू आप ही मन, तेनू कोई क्यों आखे, तू आप ये गल मन भी मैं तो यहो जिहा बंदा ना, मैं तिना चो ते ना तेरह चो, मेरी गिनती कोई नहीं हैगी। आ वेखो गुरु जी कृपा कर रहे, हे मेरे सतगुरा गुरु नानक देव साहब जी, गुरु अंगद देव साहब जी, गुरु अमरदास साहब जी, गुरु रामदास साहब जी, तुम गंभीर धीर उपकारी, हम क्या बपुरे जंतरिया, तुसी बड़े बड़े जे महाराज, बड़े परोपकारी जे, बड़े धीरज वाले जे, ते मैं एक माड़ा जिहा जंत जिहा है जी, ना मेरे विच कोई गुण, ना मैनू कोई अकल, ना मैनू कोई समझ, ना मैनू कोई बोलण दा पता, ना खाण दा, ना बहण दा पता, ना वेखण सुनण दा पता, मैं ते किसे गिनती विच नहीं हैगा, एवें बेचारा जिहा वाधू जिहा जीव जिहा हैगा। हाँ जी, गुर कृपाल नानक हर मेलियो तो मेरी सूख सेजरिया। जदों इस प्रकार बेनतियां कीतियां जी, ते सुती हुई सुरत जदों जाग पई, समझ पई, पता लगा भी मैं ते गलतियां दे नाल भरिया पिया, भुल्लां ही इन्नियां कीतियां ते करी जा रहा, मैं ते बहुत वड्डा भुल्लणहार हाँ, गुनाहगार हाँ, मैं तो बड़ा नीच हाँ। जदों सारियां गल्लां दी समझ पई, गुरु जी दे चरणां विच कीतियां अरदासां बेनतियां निमाणे हो के, ते गुरु ने फिर पूरी कृपा कर दित्ती। हाँ जी, कहिंदे हुंदे ना जी, सतगुर दी फुल कृपा कहिंदे जी। हाँ जी, पा पूरी कृपा जी, पूरी कृपा कर दिती गुरु ने, पूरी कृपा कर दिती। गुर कृपाल नानक हर मेलियो, गुरु ने कृपा कीती, रब दे नाल परमेश्वर दे नाल मेल करा दिता जी गुरु ने। गुर कृपाल नानक हर मेलियो तो मेरी सुख सेजरिया। सेजरिया दा अर्थ हुंदा हिरदा, हिरदा मनुख दा ओ चीज है जिथे सब कुछ इकट्ठा हुंदा जी, जिथे सब कुछ इकट्ठा हो जाता है, ते जिस हिरदे विच कूड़ ही कूड़ हैगा जी, उत्थे सुख शांति कित्थों होनी है जी। हाँ जी, उत्थे सुख शांति कित्थों होनी जी, उत्थे ते बदबू आ, धूआं निकल दिया, साड़ निकल दिया जी। हाँ जी, महाराज गुरु अर्जन देव साहब जी कहिंदे आ, जदों गुरु ने कीती कृपा, परमेश्वर नाल कराता मेला, रब नाल मेल कराता, जेड़ा हिरदा हर वेले धुखदा रहिंदा सी, सड़दा रहिंदा सी, दुखां नाल भरिया रहिंदा सी, ओ हिरदा सतगुरु दी कृपा नाल सुखां दी सेजा बन गया जी, ओ जी सुखां दे खजानियां नाल भर गया जी ओ हिरदा। गुर कृपाल नानक हर मेलियो तो मेरी सुख सेजरिया। हिरदा सुखां दी सेजा बन गया जी, गुरु ने कृपा कीती, मेहर कीती, परमेश्वर ना रब दे नाल मेला करा दिता। सो ये जिहड़ी सतगुर दी संगत है, इस संगत दे विच जिन्ना भी वध तो वध निम्रता धारण कीती जावे, हर वेले ही मैं भुलण आ रहे गल तो बंदा कदे संगे ना जी, मैं भुलण आ रहा जी, मैं पापी हाँ जी, मैं गुनाहगार हाँ जी, अंदरों दिलों ही आखे जी। हाँ जी,
ਸਤਿਗੁਰੂ ਜੀ ਕਿਰਪਾ ਕਰਨ, ਸਮੱਤ ਬਖਸ਼ਣ, ਇੰਨੀ ਹਿੰਮਤ ਤਾਂ ਸਾਡੇ ਵਿੱਚ ਹੈ ਨਹੀਂ ਗੀ, ਇਹ ਵੀ ਮਹਾਰਾਜ ਨੇ ਬਲ ਬਖਸ਼ਣਾ, ਇਹਦੇ ਵਿੱਚ ਸਾਡਾ ਭਲਾ ਹੈ ਜੀ, ਇਹਦੇ 'ਚ ਸਾਡਾ ਭਲਾ ਹੈ। ਅਰਦਾਸ ਕਰੀਏ ਮਹਾਰਾਜ ਬਲ ਬਖਸ਼ੋ ਸਾਨੂੰ, ਕਿਰਪਾ ਕਰੋ ਸੱਚੇ ਪਾਤਸ਼ਾਹ ਨਿਮਰਤਾ ਅੰਦਰ ਆਵੇ। ਤੋ ਇਹ ਆਪਾਂ ਸ਼ਬਦ ਪੜ੍ਹੀਏ, ਗੁਰੂ ਜੀ ਨੇ ਕਿਰਪਾ ਕੀਤੀ, ਬੇਅੰਤ ਜਥੇ ਮਹਾਰਾਜ ਨੇ ਬਖਸ਼ਿਸ਼ ਕਰਕੇ ਕੀਰਤਨੀਏ, ਜਥੇ ਆਪਣੇ ਚਰਨਾਂ ਵਿੱਚ ਬੁਲਾਏ ਮਹਾਰਾਜ ਨੇ, ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਆਪਾਂ ਕੀਰਤਨ ਸੁਣਿਆ, ਆਨੰਦ ਮਾਣਿਆ ਹੈ। ਸੋ ਮੇਰੇ ਦਾਸ ਤੋਂ ਬਾਅਦ ਭਾਈ ਗੁਰਮੀਤ ਸਿੰਘ ਜੀ, ਨਿਰਮਾਨ ਜੀ, ਭਾਈ ਭਰਪੂਰ ਸਿੰਘ ਜੀ, ਉਹਨਾਂ ਦੇ ਸੁਪੁੱਤਰ ਹਾਜ਼ਰੀਆਂ ਭਰਨਗੇ। ਜੇ ਭਾਈ ਜਸਵੀਰ ਸਿੰਘ ਜੀ ਆਏ ਹੋਏ ਉਹ ਵੀ ਜ਼ਰੂਰ ਹਾਜ਼ਰੀ ਭਰਨਗੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਕਰੋ ਰਸਨਾ ਪਵਿੱਤਰ ਸਾਰੀਆਂ ਸੰਗਤਾਂ ਪ੍ਰੇਮ ਦੇ ਨਾਲ ਜੀ। ਸ੍ਰੀ ਵਾਹਿਗੁਰੂ ਜੀ, ਸ੍ਰੀ ਵਾਹਿਗੁਰੂ ਜੀ। ਹਮ ਭੂਲ ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਤ ਤੁਮ ਪਤਤ ਉਧਰੀਆ। ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਤ ਤੁਮ ਪਤਤ ਉਧਰੀਆ। ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਤ ਪਤਿਤ ਉਧਰੀਆ। ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਿਤ ਤੁਮ ਪਤਿਤ ਉਧਰੀਆ। ਹਮ ਭੂਲ ਤੁਮ ਸਦਾ ਅਪੂ, ਹਮ ਪਤਤ ਤੁਮ ਪਤਤ ਉਧਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਤ ਤੁਮ ਪਤਤ ਉਧਰੀਆ। ਹਮ ਭੂਲ ਤੁਮ ਸਦਾ ਅਪੂਲਾ, ਹਮ ਪਤਤ ਤੁਮ ਪਤਤ ਉਧਰੀਆ। ਸਾਰਗ ਮਹੱਲਾ ਪੰਜਵਾਂ, ਸਾਰਗ ਮਹੱਲਾ ਪੰਜਵਾਂ,
हम क्या बपरे जंतरिया
ਜੰਤਰੀਆ ਜੰਤਰੀਆ ਤੁਮ ਗੰਭੀਰ ਤੀਰ ਉਪਕਾਰੀ ਹਮ ਕਿਆ ਬਪਰੇ ਜੰਤਰੀਆ ਕਿਰਪਾਲ ਨਾਨਕ ਹਰ ਮੇਲਿਓ ਤੋ ਮੇਰੀ ਸੁਖ ਸੇਜਰੀਆ ਗੁਰ ਕਿਰਪਾਲ ਨਾਨਕ ਹਰ ਮੇਲਿਓ ਤੋ ਮੇਰੀ ਸੁਖ ਸੇਜਰੀਆ ਕਿਰਪਾਲ ਨਾਨਕ ਹਰ ਮੇਲਿਓ ਗੁਰ ਕਿਰਪਾਲ ਗੁਰ ਗੁਰ ਕਿਰਪਾਲ ਗੁਰ ਕਿਰਪਾਲ ਨਾਨਕ ਹਰ ਮੇਲਿਓ ਕਿਰਪਾਲ ਨਾਨਕ ਹਰ ਮੇਲਿਓ ਤੋ ਮੇਰੀ ਸੁਖ ਸੇਜਰੀਆ ਹਮ ਭੂਲ ਹੈ ਤੁਮ ਸਦਾ ਭੂਲਾ ਹਮ ਪਤਤ ਲਾਜ ਸੰਗ ਸੰਗ ਬਸਰੀਆ ਹਮ ਨੀਚ ਬਿਰਖ ਤੁਮ ਮੈਲਾਗਰ ਲਾਜ ਸੰਗ ਸੰਗ ਬਸਰੀਆ ਹਮ ਨੀਚ ਬਿਰਖ ਤੁਮ ਮੈਲਾਗਰ ਲਾਜ ਸੰਗ ਸੰਗ ਬਸਰੀਆ ਹਮ ਭੂਲ ਹੈ ਤੁਮ ਸਦਾ ਭੂਲਾ ਹਮ ਪਤਤ ਤੁਮ ਪਤਤ ਉਧਰੀਆ ਹਮ ਭੂਲ ਹੈ ਹਮ ਭੂਲ ਹੈ
सदा अपूला हम पतत तुम पतत उधरिया हम पतत तुम पतत उधरिया हम पतत तुम पतत ਇਹ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਦਾ ਮੁੱਖ ਵਾਕ ਅਤੇ ਸਤਿਗੁਰੂ ਜੀ ਦਾ ਉਪਦੇਸ਼ ਉਹ ਅੰਗ ਪ੍ਰੇ ਪ੍ਰੀਤ ਚੀਤ ਪਹਿਲ ਰਿਹਾ ਗੁਰੂ ਜੀ ਕਹਿੰਦੇ ਆ ਤੇਰੇ ਚਿੱਤ ਵਿੱਚ ਪ੍ਰੀਤ ਹੈਗੀ ਆ ਹਾਂਜੀ ਅਤੇ ਆਪਣੇ ਗੁਰੂ ਦਾ ਆਸਰਾ ਤੱਕ ਇਸ ਪ੍ਰੀਤ ਨੂੰ ਜਗਾ ਤੂੰ ਉਸ ਪ੍ਰਭੂ ਪਰਮੇਸ਼ੁਰ ਪਰਮਾਤਮਾ ਦੇ ਨਾਲ ਪ੍ਰੀਤ ਲਾ ਲੈ ਮਹਾਰਾਜ ਸੱਚੇ ਪਾਤਸ਼ਾਹ ਹਾਂਜੀ ਤੂੰ ਉਹਦਾ ਫਿਰ ਅੱਗੇ ਤਰੀਕਾ ਦੱਸਿਆ ਮਹਾਰਾਜ ਨੇ ਵੀ ਨਿਮਰਤਾ ਧਾਰਨ ਕਰ ਲੈ ਹਰ ਵੇਲੇ ਪੱਕੀਆਂ ਕਰ ਲਏ ਆਪਣੇ ਮਨ ਵਿੱਚ ਵੀ ਮੈਂ ਸਦਾ ਹੀ ਭੁੱਲਣ ਹਾਰ ਗੁਰੂ ਸਾਹਿਬ ਦੇ ਇੱਥੋਂ ਤੱਕ ਕਹਿੰਦੇ ਭਾਈ ਤੂੰ ਇਹ ਮਨ ਵਿੱਚ ਪ੍ਰਪੱਕ ਕਰ ਲਏ ਸਾਸ ਸਾਸ ਹਮ ਭੁੱਲਣ ਹਾਰੇ ਤੁਮ ਸਮਰੱਥ ਅਗੰਤ ਪਾਰੇ ਜਦੋਂ ਮੈਂ ਆਪ ਹੀ ਮੰਨ ਲਵਾਂਗਾ ਮੈਂ ਸਵਾਸ ਸਵਾਸ ਭੁੱਲਣ ਆ ਰਹਾਂ ਜੀ ਅਤੇ ਫਿਰ ਮੈਂ ਦੂਜਿਆਂ ਨੂੰ ਕੀ ਆਖੂੰਗਾ ਜੀ ਹਾਂਜੀ ਜਿੰਨਾ ਇਹਨਾਂ ਗੱਲਾਂ ਨੂੰ ਮਹਾਰਾਜ ਕਿਰਪਾ ਕਰਨਗੇ ਅਸੀਂ ਚੇਤੇ ਰੱਖਾਂਗੇ ਅਤੇ ਸਾਡਾ ਆਪਣਾ ਬਚਾਅ ਹੋ ਜਾਏਗਾ ਜੀ ਆਪਣਾ ਭਲਾ ਹੋ ਜਾਏਗਾ ਹਮ ਭੁੱਲੇ ਤੁਮ ਸਦਾ ਭੁੱਲਾ ਹਮ ਪਤਤ ਤੁਮ ਪਤਤ ਉਧਰਿਆ ਹਮ ਨੀਚ ਬਿਰਖ ਤੁਮ ਮੈਂ ਲਾਗਰ ਲਾਜ ਸੰਗ ਸੰਗ ਬਸਰੀ ਵੇਖੋ ਇੱਕ ਲੱਕੜ ਲੱਕੜ ਅਤੇ ਲੱਕੜ ਦਾ ਸੁਭਾਅ ਵੀ ਨੇੜੇ ਉੱਗੇ ਬੂਟੇ ਨੂੰ ਭਾਵੇਂ ਉਹਦੇ 'ਚ ਕੋਈ ਵੀ ਗੁਣ ਨਹੀਂ ਹੈਗਾ ਉਹਨੂੰ ਆਪਣੇ ਵਰਗਾ ਕਰ ਲਿਆ ਜੀ ਹਾਂਜੀ ਅਤੇ ਸੱਚੇ ਪਾਤਸ਼ਾਹ ਤੂੰ ਤਾਂ ਬਹੁਤ ਵੱਡਾ ਹੈ ਤੂੰ ਤਾਂ ਬਹੁਤ ਮਹਾਨ ਹੈ ਤੂੰ ਤਾਂ ਬਹੁਤ ਸ਼ਕਤੀਮਾਨ ਹੈ ਸਮਰੱਥਾਵਾਨ ਹੈ ਅਤੇ ਮੈਨੂੰ ਨੀਚ ਨੂੰ ਕਿਰਪਾ ਕਰ ਹਾਂਜੀ ਤੇਰੀ ਸੰਗਤ ਵਿੱਚ ਆ ਕੇ ਬੈਠਣ ਦਾ ਮੌਕਾ ਮਿਲਿਆ ਮੇਰੇ 'ਤੇ ਵੀ ਮਿਹਰ ਕਰਦੇ ਮਹਾਰਾਜ ਮੇਰੀ ਵੀ ਲਾਜ ਰੱਖ ਲੈ ਸੱਚੇ ਪਾਤਸ਼ਾਹ ਮੇਰੀ ਵੀ ਪੱਤ ਰੱਖ ਲੈ ਗਰੀਬ ਨਵਾਜ ਪਾਤਸ਼ਾਹ ਹਾਂਜੀ ਤੁਮ ਗੰਭੀਰ ਧੀਰ ਉਪਕਾਰੀ ਹਮ ਕਿਆ ਬਪੁਰੇ ਜੰਤਰੀ ਆ ਤੁਸੀਂ ਬਹੁਤ ਗੰਭੀਰ ਬੜੇ ਮਹਾਨ ਬੜੀ ਡੂੰਘੀ ਵਿਚਾਰ ਵਾਲੇ ਬੜੇ ਧੀਰਜ ਵਾਲੇ ਬੜੇ ਉਪਕਾਰੀ ਅਤੇ ਮੈਂ ਇੱਕ ਗਰੀਬ ਜਿਹਾ ਮਾੜਾ ਜਿਹਾ ਜੰਤ ਹਾਂਜੀ ਮੈਂ ਕੀ ਹੈਗਾ ਕੁਝ ਵੀ ਨਹੀਂ ਹੈਗਾ ਜੀ ਕਿਸੇ ਗਿਣਤੀ ਵਿੱਚ ਨਹੀਂ ਹੈਗਾ ਜਦੋਂ ਇਸ ਤਰ੍ਹਾਂ ਨਿਮਰਤਾ ਧਾਰਨ ਕੀਤੀ ਤਾਂ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਗੁਰ ਕਿਰਪਾਲ ਨਾਨਕ ਹਰ ਮੇਲਿਓ ਤੋ ਮੇਰੀ ਸੁਖ ਸਿਜਰੀ ਆ ਗੁਰੂ ਜੀ ਨੇ ਕਿਰਪਾ ਕਰ ਦਿੱਤੀ ਸੁਖਾਂ ਦੇ ਸਮੁੰਦਰ ਦੇ ਨਾਲ ਮੇਲੇ ਕਰਾ ਦਿੱਤੇ ਜੀ ਹਾਂਜੀ ਸੁਖਾਂ ਦੇ ਸਮੁੰਦਰ ਨਾਲ ਭਾਵੇਂ ਜਿੰਨੀਆਂ ਮਰਜ਼ੀ ਉੱਥੋਂ ਬਾਲਟੀਆਂ ਭਰ ਲਏ ਡਰੰਮ ਭਰ ਲਏ ਘੜੇ ਭਰ ਲਏ ਗੜਵੇ ਭਰ ਲਏ ਉੱਥੇ ਕੋਈ ਫਰਕ ਹੀ ਨਹੀਂ ਪੈਣਾ ਜੀ ਹਾਂਜੀ ਅਤੇ ਉਹ ਜਿਹੜਾ ਹਿਰਦਾ ਹਮੇਸ਼ਾ ਦੁੱਖਾਂ ਨਾਲ ਭਰਿਆ ਰਹਿੰਦਾ ਸੀ ਉਹ ਸੁੱਖਾਂ ਦੇ ਨਾਲ ਭਰਪੂਰ ਹੋ ਗਿਆ ਜੀ ਗੁਰੂ ਜੀ ਕਿਰਪਾ ਕਰਨ ਬਖਸ਼ਿਸ਼ ਕਰਨ ਸੋ ਬੜੇ ਬੇਅੰਤ ਰਾਗੀ ਜਥਿਆਂ ਨੇ ਮਹਾਰਾਜ ਦਾ ਕੀਰਤਨ ਕਰਕੇ ਸਤਿਗੁਰ ਦੀਆਂ ਖੁਸ਼ੀਆਂ ਮਾਣੀਆਂ ਅੱਜ ਮੀਂਹ ਕਣੀ ਦਾ ਰੰਗ ਸੀ ਮੈਂ ਸੋਚ ਰਿਹਾ ਸੀ ਵੀ ਸ਼ਾਇਦ ਸੰਗਤਾਂ ਕੋਲੋਂ ਦੂਰੋਂ ਦੂਰੋਂ ਨਾ ਆਇਆ ਜਾਵੇ ਪਰ ਮਹਾਰਾਜ ਦਾ ਪਿਆਰ ਹੈ ਤੁਹਾਡੇ ਅੰਦਰ ਬਾਣੀ ਦਾ ਸ਼ਬਦ ਕੀਰਤਨ ਦਾ ਆਪਣੇ ਗੁਰੂ ਦਾ ਪਿਆਰ ਹੈ ਬਹੁਤ ਦੂਰ ਦੂਰ ਤੋਂ ਪ੍ਰੇਮ ਨਾਲ ਚੱਲ ਕੇ ਆਏ ਹੋ ਕੁਝ ਸੰਗਤਾਂ ਨੂੰ ਜ਼ਰੂਰੀ ਸੀ ਉਹਨਾਂ ਨੇ ਜਾਣਾ ਸੀ ਉਹ ਹਾਜ਼ਰੀਆਂ ਲਵਾ ਕੇ ਚਲੇ ਗਏ ਨੇ ਮਹਾਰਾਜ ਕਿਰਪਾ ਕਰਨ ਅਤੇ ਇਸ ਤਰ੍ਹਾਂ ਸੱਜ ਕੇ ਬੈਠੇ ਰਹਿਣਾ ਤੁਸੀਂ ਹਾਂਜੀ ਇੱਕ ਇੱਕ ਸ਼ਬਦ ਸਾਰੇ ਜਥਿਆਂ ਪੜ੍ਹਨਾ ਵੇਖੋ ਉਸਤਾਦ ਜੀ ਹੁਣੀ ਲੁਧਿਆਣੇ ਤੋਂ ਆਏ ਨੇ ਹਾਂਜੀ ਅਤੇ ਜੇ ਹੁਣ ਆਪਾਂ ਉੱਠ ਕੇ ਚਲੇ ਜਾਵਾਂਗੇ ਹਾਂਜੀ ਅਤੇ ਇਹਨਾਂ ਸੋਚਣਾ ਵੀ ਮੈਂ ਲੁਧਿਆਣੇ ਹੋ ਏਡੇ ਪ੍ਰੇਮ ਦੇ ਨਾਲ ਆਇਆਂ ਅਤੇ 12 ਵੱਜ ਚੱਲੇ ਮੈਨੂੰ ਟਾਈਮ ਉਡੀਕਦਿਆਂ ਹਾਂਜੀ ਅਤੇ ਇਹਨਾਂ 'ਤੇ ਮੇਰਾ ਕੋਈ ਲਿਹਾਜ਼ ਹੀ ਨਹੀਂ ਕੀਤਾ ਏਡੀ ਦੂਰੋਂ ਮੈਂ ਆਇਆਂ ਪ੍ਰੇਮ ਦੇ ਨਾਲ ਇਸ ਵਾਸਤੇ ਕੁਝ ਸਮਾਂ ਤੁਸੀਂ ਬੈਠੇ ਰਹਿਣਾ ਮੈਂ ਸਮਾਂ ਘੱਟ ਲਾਵਾਂਗਾ ਜੀ ਬਸ ਥੋੜ੍ਹੇ ਮਿੰਟ ਲਾ ਕੇ ਮੈਂ ਫਤਿਹ ਬੁਲਾ ਦਿੰਦਾ ਹੈ ਫਿਰ ਉਸਤਾਦ ਜੀ ਲੁਧਿਆਣੇ ਵਾਲੇ ਭਾਈ ਗੁਰਮੀਤ ਸਿੰਘ ਜੀ ਨਿਰਮਾਨ ਜੀ ਫਿਰ ਭਾਈ ਭਰਪੂਰ ਸਿੰਘ ਜੀ ਦੇ ਸਪੁੱਤਰ ਕੀ ਨਾਮ ਭਾਈ ਜਸਕਰਨ ਸਿੰਘ ਜੀ
ਜਿਹੜੇ ਇੱਥੇ ਜਦੋਂ ਰਹਿੰਦੇ ਸੀ ਨਾ ਇੱਥੇ ਐਂ ਪਿੰਟਾਂ ਛਿੰਟਾਂ ਪਾਉਂਦੇ ਸੀ ਪੂਰੀਆਂ ਜੀ, ਟਾਈਆਂ ਛਾਈਆਂ ਲਾਉਂਦੇ ਸੀ ਪੂਰੀਆਂ। ਦੂਜਾ ਸ਼ਹਿਰੀ ਪ੍ਰੋਗਰਾਮ ਸੀ, ਕਨੇਡਾ ਚਲੇ ਗਏ ਜੀ, ਵੇਖ ਲਓ ਉੱਥੋਂ ਕੈਸਾ ਸੋਹਣਾ ਬਾਣਾ ਸਜਾ ਕੇ ਆਏ। ਹਾਂਜੀ, ਅਤੇ ਸਾਡੇ ਇੱਥੇ ਕਈ ਲੋਕ ਜਾਣ ਤੋਂ ਪਹਿਲਾਂ ਹੀ ਮੂੰਹ ਸਿਰ ਮੁੱਲ ਲੈਂਦੇ ਜੀ, ਹਾਂਜੀ, ਜਿਨ੍ਹਾਂ ਦੇ ਭਾਗ ਮਾੜੇ ਨੇ। ਇਹ ਉੱਥੇ ਜਾ ਕੇ ਵੇਖੋ ਗੁਰੂ ਦਾ ਬਾਣਾ ਪਹਿਨ ਕੇ ਆਏ ਨੇ, ਮਹਾਰਾਜ ਦੀ ਮਿਹਰ ਜਿਨ੍ਹਾਂ ਦੇ ਉੱਤੇ ਹੋ ਜਾਂਦੀ ਹੈ। ਅਤੇ ਕੀਰਤਨ ਨਾਲ ਬਹੁਤ ਪ੍ਰੇਮ ਹੈ, ਕੀਰਤਨ ਨਾਲ ਇਹਨਾਂ ਦਾ ਬਹੁਤ ਪ੍ਰੇਮ, ਕਰਦੇ ਵੀ ਆ ਪ੍ਰੇਮ ਨਾਲ ਅਤੇ ਸੁਣਦੇ ਵੀ ਆ ਪ੍ਰੇਮ ਦੇ ਨਾਲ। ਸਤਿਗੁਰ ਦੀ ਮਿਹਰ ਹੈ, ਲੋ ਕਰੋ ਰਸਨਾ ਪਵਿੱਤਰ। ਅਤੇ ਆਪਾਂ ਜਥੇ ਸਾਰੇ ਸੁਣਦੇ ਹਾਂ, ਸਾਰਿਆਂ ਇੱਕ ਇੱਕ ਸ਼ਬਦ ਪੜ੍ਹਨਾ ਹੈ, ਪੰਜ ਪੰਜ ਸੱਤ ਸੱਤ ਮਿੰਟ ਦੀ ਹਾਜ਼ਰੀ ਸਾਰੇ ਭਰਨਗੇ। ਅਤੇ ਫਿਰ ਆਪਾਂ ਸਾਰੇ ਜਣੇ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਵਿੱਚ ਸ਼ਾਮਿਲ ਹੋਵਾਂਗੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਪ੍ਰਾਪਤ ਕਰਾਂਗੇ, ਸੱਚੇ ਪਾਤਸ਼ਾਹ ਮੇਰਾ ਕਰਨਗੇ। ਸੋਰਠ ਮਹੱਲਾ ਪੰਜਵਾਂ, ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਗੁਰ ਕਾ ਸ਼ਬਦ ਮਸਤਕ ਰੱਖਿਆ ਪਾਰ ਬ੍ਰਹਮ, ਹਸਤਕਾਰ ਰੱਖਿਆ ਪਰਮੇਸ਼ਵਰ, ਆਤਮ ਰੱਖਿਆ ਗੋਪਾਲ ਸਵਾਮੀ, ਤਨ ਚਰਨ ਰੱਖਿਆ ਜਗਦੀਸ਼ਵਰ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਹਸਤਕਾਰ ਰੱਖਿਆ ਪਰਮੇਸ਼ਵਰ, ਆਤਮ ਰੱਖਿਆ ਗੋਪਾਲ ਸਵਾਮੀ, ਤਨ ਚਰਨ ਰੱਖਿਆ ਜਗਦੀਸ਼ਵਰ। ਸਰਬ ਰੱਖਿਆ ਗੁਰਦਿਆਲ ਭੈ ਦੁਖ ਬਿਨਸਨ ਹੈ, ਸਰਬ ਰੱਖਿਆ ਗੁਰਦਿਆਲ ਭੈ ਦੁਖ ਬਿਨਸਨ ਹੈ, ਭਗਤ
ਸਰਨ ਨਾਨਕ ਪੁਰਖ ਚੁੱਤ ਭਗਤ ਵਛਲਿਆ ਨਾਥ ਨਾਚੇ ਸਰਨ ਨਾਨਕ ਪੁਰਖ ਚੁੱਤ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਹਮ ਅਵਗੁਣ ਪਰੇ ਏਕ ਗੁਣ ਨਾਹੀ ਹਮ ਅਵਗੁਣ ਪਰੇ ਏਕ ਗੁਣ ਨਾਹੀ ਅੰਮ੍ਰਿਤ ਛਾਟ ਵੇਖੈ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਗਰੀਬ ਨਿਵਾਜ ਜੀ ਆਪ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਲਵਾਉਣ ਦਾ ਆਪ ਜੀ ਦੀ ਮਿਹਰ ਦੇ ਨਾਲ ਮੌਕਾ ਮਿਲਿਆ ਮੱਤ ਬੜੀ ਥੋੜ੍ਹੀ ਆ ਅਤੇ ਜਿੰਨੀ ਕੁ ਹੈਗੀ ਉਹ ਵੀ ਖਾਸ ਚੰਗੀ ਨਹੀਂ ਹੈਗੀ ਕਿਰਪਾ ਕਰੋ ਮਿਹਰ ਕਰੋ ਮੱਤ ਬੁੱਧ ਨੂੰ ਭਲੀ ਕਰੋ ਸਮੱਤ ਬਖਸ਼ੋ ਆਪ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਬਣ ਆਵੇ ਕਿਰਪਾ ਕਰੋ ਆਪਣੀ ਸ਼ਰਨ ਵਿੱਚ ਰੱਖੋ ਆਪਣੇ ਬਣਾ ਕੇ ਰੱਖੋ ਸਮੱਤ ਬਖਸ਼ੋ ਸ਼ਰਧਾ ਭਾਵਨਾ ਪ੍ਰੇਮਾ ਭਗਤੀ ਦੀ ਦਾਤ ਬਖਸ਼ੋ ਸੇਵਾ ਸਿਮਰਨ ਨਿਸ਼ਕਾਮਤਾਈ ਦੀ ਦਾਤ ਬਖਸ਼ੋ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਦੇ ਨਾਲ ਸਦਾ ਜੁੜੇ ਰਹਿਣ ਦਾ ਸੁਭਾਗ ਸਮਾਂ ਬਖਸ਼ੋ ਸੰਗਤ ਦਾ ਸਤਿਕਾਰ ਕਰਨ ਦਾ ਬਲ ਬਖਸ਼ੋ ਮਹਾਰਾਜ ਦਿਨ ਰਾਤ ਆਪ ਜੀ ਦੇ ਗੁਣ ਗਾਈਏ ਭੁੱਲਾਂ ਦੀ ਮੁਆਫ਼ੀ ਸਤਿਗੁਰੂ ਜੀ ਦਾ ਬੇਅੰਤ ਵਰਾਂ ਸ਼ੁਕਰ ਧੰਨਵਾਦ ਆਈ ਸੰਗਤ ਨੂੰ ਜੀ ਆਇਆਂ ਨੂੰ ਅਤੇ ਬੇਨਤੀ ਪ੍ਰਵਾਨ ਕਰਕੇ ਕੁਝ ਕੁ ਸਮਾਂ ਬੈਠਿਓ ਆਪਾਂ ਇਹਨਾਂ ਨੂੰ ਸਰਵਣ ਕਰ ਲਈਏ ਉਹਨਾਂ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਟਾਈਮ ਹੀ ਲਾਉਣਾ ਹੈ ਭਾਈ ਵਰਿੰਦਰ ਸਿੰਘ ਜੀ ਲੁਧਿਆਣੇ ਤੋਂ ਆਏ ਨੇ ਬੜੇ ਉਸਤਾਦ ਕੀਰਤਨੀ ਆ ਉਹਨਾਂ ਦੇ ਕੋਲੋਂ ਇੱਕ ਸ਼ਬਦ ਸਰਵਣ ਕਰੋ ਪੰਜ ਸੱਤ ਮਿੰਟ ਵਿੱਚ ਫਿਰ ਭਾਈ ਗੁਰਮੀਤ ਸਿੰਘ ਜੀ ਨਿਰਵਾਨ ਜੀ ਫਿਰ ਸਾਰੇ ਜਥਿਆਂ ਕੋਲੋਂ ਫਿਰ ਸੰਪੂਰਨਤਾ ਹੀ ਹੈ ਜੀ ਆਇਆਂ ਨੂੰ ਸਤਿਗੁਰੂ ਜੀ ਨੇ ਤੁਹਾਨੂੰ ਬਲ ਬਖਸ਼ਿਆ ਇੰਨੇ ਮੀਂਹ ਕਣੀ ਦੇ ਵਿੱਚ ਏਡੀ ਦੂਰੋਂ ਦੂਰੋਂ ਸਮਾਂ ਕੱਢਣਾ ਹੈ ਗੁਰੂ ਜੀ ਦੀ ਮਿਹਰ ਹੈ ਕਿਰਪਾ ਹੈ ਬਲ ਬਖਸ਼ੀ ਰੱਖਣ ਮਹਾਰਾਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ